सत श्रीकाल दोस्तों दोस्तों तुसी सारे ने बहुत सारी किताबां पढ़िया होनी है, वीडियोस भी देखे होने हैं सेल्फ एस्टीम दे उत्ते, सेल्फ मोटिवेशन दे उत्ते, ग्राफोलॉजी दे उत्ते। ते दोस्तों अज ना असी पहल कर रहे हैं, असी सारी चीजों को कंबाइन करके ए टू डेके जेड तक असी वीडियोस बना रहे हैं दे उत्ते। मेरा नाम प्रभजोत सिंह सूद है, मैं चंडीगढ़ इंडिया तो हाँ, ते मेरे नाल हैगे ने जी जॉली अंकल एंड वो हैगे ने कैनेडा तो। सत श्रीकाल सर जी, आप जी का सत बहुत बहुत श्रीकाल जी। स्वागत तो है। भरा हाँ है तो अंकल नहीं है गे। जी सर, वो ठीक जी सर। अज इस प्रोग्राम दे विच असी हैंडराइटिंग, सिग्नेचर और मोटिवेशन इन्हां सारे दे कंबीनेशन नूं लैके फर्स्ट टाइम असी यह चीज बनाई जिहदे नाल कोई भी आदमी आसानी नाल अपनी लाइफ नूं जिस तरह वो चाहता है उस तरह बना सके। एक चीज बिल्कुल क्लियर हैगी है कि साढ़े ग्रंथ, साढ़े जिन्हें अज तक विचारक हुए ने, स्वामी विवेकानंद जी, कबीर साहब, फरीद साहब, रविंद्रनाथ टैगोर, तुलसीदास जी, जिन्हिया महान हस्तियां ने उन्होंने एक चीज सबने दसी है कि सोच बहुत वड्डा रोल प्ले करती है साड़ी जिंदगी दे विच। सोच बदलो दुनिया बदलो। एदे च कोई शक नहीं, तुसी अज सोच बदलो और आज तो तुहाड़ी दुनिया, मैं कल तो नहीं कह रहा, आज तो तुहाड़ी दुनिया बदलनी शुरू हो जाएगी। इस प्रोग्राम नूं देखण तो बाद जेड़ा भी इंसान इस नूं सीरियसली देखेगा इस नूं और उस नूं माइंड च अगर वो एक्सेप्ट कर लैंदा है, उस प्रोग्राम दे खत्म होंदे ही उहदी सोच बदलनी शुरू हो जाएगी। इस तो जल्दी कोई फार्मूला दुनिया च नहीं काम कर सकता। ए मैं क्यों कह रहा इन्ने दावे दे नाल, क्योंकि मैं 38 बुक्स लिख चुका, 1200 आर्टिकल लिख चुका और तकरीबन 500 तो ज्यादा मैं इस तरह दे प्रोग्राम कर चुका। लाइव सेशन इंडिया च और इंडिया तो बाहर वो अलग है। सब तो वड्डी कमी जड़ी है सानू, जड़ी लाइफ में दिक्कत आती है, जेड़ा असी अगे वधन तो डरते हैं, कोई भी स्टेप लैण तो पहले साढ़े मन च एक डर आ जाता है, वो है गया साडा बिलीफ सिस्टम। सानू अपने आप उत्ते विश्वास नहीं है क्योंकि साड़ी जड़ी बचपन तो लैके वड्डे होण तक का जेड़ा प्रोसेस है, जेड़ा सानू माहौल मिलता है, साडे आसपास जो कुछ होंदा है उहदा इन्ना गहरा असर साडे दिमाग ते पैंदा है कि असी उस तो इलावा बाहर निकल के सोच ही नहीं पाते कि भी ये बाहर भी कोई दुनिया हैगी। वो जो बिलीफ सिस्टम साढ़े दिमाग बन जाता है, जो असी अपने आस पास देखते हैं है, उसनों तोड़ना आलमोस्ट सानू लगता है कि नामुमकिन है, असी नहीं तोड़ पावे। हूँ एक एलन मस्क है ना, जो दुनिया भर के प्रोजेक्ट्स नवे तो नवे सैटेलाइट के भी छोड़ रहा है, ड्राइवरलैस कार और सारे, मतलब कि जिस वक्त वो सोचता है जिस चीज के बारे, तो दुनिया वाले उन्होंने पागल कहते हैं, ये कैसे हो सकता है। उन्हें पीछे 49 सैटेलाइट के प्रोजेक्ट लगाते से सैटेलाइट दे कि पूरे वर्ल्ड दे विच मैं सब जगह जेड़ा इंटरनेट है वो सब तो घट रेट से दिया है। वो चांस की गल है कि वो कुछ सूरज के इन्ने नजदीक आ गए, उसकी हीट के नाल वो तकरीबन 40 के करीब वो खराब हो गए, नहीं काम कर पाए, लेकिन उन्हें हार नहीं मानी, लेकिन उन्हें एक बार ये चीज बना दी, एक्सपेरिमेंट पहली बार किया, स्पेस तक कारा एक तो एक एडवांस, वो जिन्हें भी प्रोजेक्ट ने, तो यह अपना बिलीफ सिस्टम है कि इस तरह हो सकता है, इस तरह किया जा सकता है। सानू भी सिर्फ और सिर्फ अपनी सोच, जितों से शुरू की गल कि अपनी सोच नूं वधाण दी लोड़ है।
ਅੱਜ ਜਿੱਥੇ ਹੈਗੇ ਹਾਂ ਇਸ ਤੋਂ ਬਾਅਦ ਅਸੀਂ ਕੀ ਕਰ ਸਕਦੇ ਹਾਂ, ਕੱਲ ਕੀ ਕਰ ਸਕਦੇ ਹਾਂ, ਉਸ ਤੋਂ ਅੱਗੇ ਨੈਕਸਟ ਸਟੈਪ ਕੀ ਹੋ ਸਕਦਾ ਹੈਗਾ। ਜਿੰਨੀ ਸੋਚ ਨੂੰ ਤੁਸੀਂ ਵਧਾਈ ਜਾਓਗੇ, ਜਿੱਥੇ ਤੱਕ ਇਮੈਜਿਨ ਕਰ ਸਕਦੇ ਹੈਗੇ ਉਹਦੀ ਸ਼ੁਰੂਆਤ ਕਰ। ਅਸੀਂ ਇੰਨਾ ਡਰ ਜਾਂਦੇ ਹਾਂ ਜਾਂ ਇੰਨੀ ਸਾਡੀ ਹਿੰਮਤ ਨਹੀਂ ਪੈਂਦੀ, ਇੰਨਾ ਕੌਨਫੀਡੈਂਸ ਸਾਡੇ ਅੰਦਰ ਨਹੀਂ ਹੁੰਦਾ ਕਿ ਅਸੀਂ ਉਹਦੀ ਸ਼ੁਰੂਆਤ ਕਰਨ ਤੋਂ ਪਹਿਲੇ 50 ਐਕਸਕਿਊਜ਼ ਲੱਭ ਲੈਂਦੇ ਹਾਂ। ਇਹ ਨਹੀਂ ਹੈਗਾ ਸਾਡੇ ਕੋਲ, ਮੈਂ ਫੋਰਨ 'ਚ ਨਹੀਂ ਪੜ੍ਹਿਆ, ਮੇਰੇ ਫਾਦਰ ਨੇ ਇਸ ਤਰ੍ਹਾਂ ਨਹੀਂ ਪੜ੍ਹਾਈ ਕਰਵਾਈ, ਮੇਰੇ ਕੋਲ ਇਹ ਸੋਰਸਿਸ ਨਹੀਂ ਹੈਗੇ, ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ। ਸਾਰੀਆਂ ਚੀਜ਼ਾਂ ਭੁੱਲ ਜਾਓ, ਸਿਰਫ ਇਹ ਸੋਚੋ ਵੀ ਮੈਂ ਇਹ ਕਰਨਾ। ਜਿਸ ਵਕਤ ਤੁਹਾਡੇ ਅੰਦਰ ਇਹ ਬਿਲੀਫ ਸਿਸਟਮ ਬਣ ਗਿਆ, ਆਪਣੇ ਆਪ ਨੂੰ ਤੁਸੀਂ ਕਨਵਿੰਸ ਕਰ ਲਿਆ, ਆਪਣੇ ਮਾਈਂਡ ਨੂੰ ਕਨਵਿੰਸ ਕਰ ਲਿਆ, ਸਾਡੇ ਮਾਈਂਡ ਕੋਲ ਇੰਨੀ ਪਾਵਰ ਹੈਗੀ ਹੈ ਕਿ ਉਹ ਤੁਹਾਨੂੰ ਤੁਹਾਡੇ ਗੋਲ ਤੱਕ ਲੈ ਕੇ ਜਾਏਗਾ। ਉਸ ਪਾਵਰ ਨੂੰ ਸਮਝਣ ਦੀ ਲੋੜ ਹੈ, ਉਹ ਸਿਰਫ ਆਏਗਾ ਬਿਲੀਫ ਸਿਸਟਮ ਨਾਲ। ਜਿਵੇਂ ਜਿਵੇਂ ਸਾਡਾ ਬਿਲੀਫ ਵੱਧਦਾ ਜਾਏਗਾ, ਉਸ ਤਰ੍ਹਾਂ ਸਾਡੀਆਂ ਅਚੀਵਮੈਂਟਸ ਸ਼ੁਰੂ ਹੋ ਜਾਂਦੀਆਂ। ਲੇਕਿਨ ਇਹ ਜਿਸ ਵਕਤ ਪ੍ਰੋਸੈਸ ਕਰਨਾ ਹੈ, ਉਸ ਟਾਈਮ ਸਾਨੂੰ ਥੋੜ੍ਹਾ ਬੈਲੈਂਸ ਰੱਖਣ ਦੀ ਲੋੜ ਹੈ। ਬੈਲੈਂਸ ਇਸ ਤਰ੍ਹਾਂ ਕਿ ਜਿਸ ਚੀਜ਼ ਦੀ ਅਸੀਂ ਖੁਆਇਸ਼ ਕਰੀਏ ਉਹ ਇੱਕਦਮ ਇੰਨੀ ਵੱਡੀ ਨਾ ਹੋਏ ਕਿ ਸਾਡੀ ਰੀਚ ਤੋਂ ਬਾਹਰ ਹੋਏ, ਉਹਦੇ 'ਚ ਫੇਲ ਹੁੰਦੇ ਚਾਂਸਿਸ ਨੇ। ਗੋਲ ਵੱਡਾ ਰੱਖੋ, ਏਮ ਵੱਡਾ ਰੱਖੋ, ਸਟੈਪ ਛੋਟੇ ਛੋਟੇ ਲੈ ਕੇ ਚੱਲੋ। ਹਰ ਸਟੈਪ ਤੋਂ ਬਾਅਦ ਤੁਸੀਂ ਇੱਕ ਇੱਕ ਕਰਦੇ 10 ਫਲੋਰ 20 ਫਲੋਰ ਤੱਕ ਵੀ ਤੁਸੀਂ ਚੜ ਜਾਓਗੇ ਬੜੇ ਆਰਾਮ ਨਾਲ। ਜਿਹੜੇ ਅਸੀਂ ਡਿਸੀਜਨ ਲੈਂਦੇ ਹਾਂ ਸਾਰੇ ਠੀਕ ਨਹੀਂ ਹੋ ਸਕਦੇ। ਰਤਨ ਟਾਟਾ ਜੀ ਦੀ ਇੱਕ ਬਹੁਤ ਵੱਡੀ ਸਟੇਟਮੈਂਟ ਹੈਗੀ ਕਿ ਤੁਹਾਡੇ ਸਾਰੇ ਡਿਸੀਜਨ ਠੀਕ ਕਿਵੇਂ ਹੁੰਦੇ ਨੇ। ਉਹ ਕਹਿੰਦੇ ਕਿਸੇ ਵੀ ਇਨਸਾਨ ਦੇ ਇਸ ਦੁਨੀਆਂ ਸਾਰੇ ਡਿਸੀਜਨ ਠੀਕ ਹੋ ਹੀ ਨਹੀਂ ਸਕਦੇ, ਨਹੀਂ ਹੋ ਸਕਦੇ ਜੀ। ਮੈਂ ਜੋ ਡਿਸੀਜਨ ਲੈਣਾ ਮੈਂ ਉਹਨਾਂ ਨੂੰ ਬਾਅਦ ਵਿੱਚ ਠੀਕ ਪ੍ਰੂਵ ਕਰਦਾ, ਉਹਦੇ 'ਚ ਕਮੀਆਂ ਰਹਿ ਜਾਂਦੀਆਂ। ਲੇਕਿਨ ਉਹਦੇ ਬਾਅਦ ਵੀ ਜੇ ਮੈਂ ਕੋਈ ਡਿਸੀਜਨ ਲਿਆ, ਹੁਣ ਨੈਨੋ ਕਾਰ ਦਾ ਉਹਨਾਂ ਨੇ ਡਿਸੀਜਨ ਲਿਆ ਕਿ ਮੈਂ ਹਰ ਘਰ ਦੇ ਵਿੱਚ ਵੀ ਬੰਦਾ ਜੇ ਸਬਜ਼ੀ ਲੈਣ ਵੀ ਗਿਆ ਹੈ ਤਾਂ ਵਾਪਸੀ 'ਤੇ ਬੇਸ਼ੱਕ ਉਹ ਨੈਨੋ ਕਾਰ ਖਰੀਦ ਕੇ ਲਿਆ ਸਕਦਾ, ਉਹਨਾਂ ਦੇ ਮਾਇੰਡ 'ਚ ਇਹ ਡ੍ਰੀਮ ਸੀ। ਲੇਕਿਨ ਜੇ ਨਹੀਂ ਸਕਸੈਸ ਮਿਲੀ, ਕੋਈ ਗੱਲ ਨਹੀਂ, ਉਹਨੂੰ ਛੋੜ ਦਿਓ। ਨੈਕਸਟ ਦੇਖੋ, ਉਹਨਾਂ ਦਾ ਡ੍ਰੀਮ ਸੀ ਏਅਰ ਇੰਡੀਆ, ਜਿਹੜੀ ਉਹਨਾਂ ਦੇ ਪੁਸ਼ਤੈਨੀ ਸਭ ਤੋਂ ਪਹਿਲੇ, ਲੇਕਿਨ ਉਹਨਾਂ ਦੇ ਮਨ 'ਚ ਸੀ ਅੱਜ ਪਤਾ ਹੈ ਲਾਸ 'ਚ ਜਾ ਰਹੀ ਹੈ, ਵਰਲਡ 'ਚ ਉਹਦੀ ਇਮੇਜ ਅੱਛੀ ਨਹੀਂ ਹੈ, ਇੰਡੀਅਨਸ ਉਹਦੇ 'ਚ ਨਹੀਂ ਪ੍ਰੈਫਰ ਕਰਦੇ ਟਰੈਵਲ ਕਰਨਾ ਕਿਉਂਕਿ ਉਹਨਾਂ ਦਾ ਸਟਾਫ, ਉਹਨਾਂ ਦੀ ਸਰਵਿਸਿਸ ਬਾਕੀਆਂ ਦੇ ਕੰਪੈਰੀਟਿਵਲੀ ਇੰਨੀਆਂ ਅੱਛੀਆਂ ਨਹੀਂ ਹੈਗੀ। ਲੇਕਿਨ ਉਹਨਾਂ ਨੇ ਫਿਰ ਉਸਨੂੰ ਵਾਪਸ ਲਿਆ ਕਿ ਮੈਂ ਇਹਨੂੰ ਫਿਰ ਇੰਟਰਨੈਸ਼ਨਲ ਲੈਵਲ 'ਤੇ ਫਿਰ ਲੈ ਕੇ ਆਵਾਂਗਾ। ਇਹ ਜਿਹੜਾ ਬਿਲੀਫ ਹੈਗਾ ਇਹ ਆਦਮੀ ਨੂੰ ਉਸ ਬੁਲੰਦੀਆਂ 'ਤੇ ਲੈ ਜਾਂਦਾ ਜਿੱਥੇ ਤੱਕ ਕੋਈ ਸੋਚਦਾ ਨਹੀਂ ਹੈਗਾ। ਅਸੀਂ ਬਹੁਤੇ ਲੋਕ ਕੀ ਕਰਦੇ ਹੈਗੇ ਹਾਂ, ਕਿਸੇ ਨੂੰ ਇੱਕ ਰੋਲ ਮਾਡਲ ਮੰਨ ਲੈਂਦੇ ਹਾਂ, ਕੋਈ ਇੱਕ ਬਹੁਤ ਵੱਡੀ ਪਰਸਨੈਲਿਟੀ ਅਸੀਂ ਕਹਿੰਦੇ ਹਾਂ ਕਿ ਨਹੀਂ ਸਭ ਤੋਂ ਵੱਡਾ ਇਸ ਫੀਲਡ ਵਿੱਚ ਹੈ ਬ੍ਰੈਂਡ ਹੈਗਾ, ਚਾਹੇ ਉਹ ਮੋਟੀਵੇਸ਼ਨਲ ਸਪੀਕਰ ਹੈਗਾ, ਚਾਹੇ ਉਹ ਗ੍ਰਾਫੋਲੋਜਿਸਟ ਹੈਗਾ, ਚਾਹੇ ਉਹ ਬਿਜ਼ਨਸਮੈਨ ਹੈ, ਚਾਹੇ ਉਹ ਪੋਲੀਟੀਕਲ ਲੀਡਰ ਹੈਗਾ। ਮੈਂ ਕਹਿੰਦਾ ਉਹਨਾਂ ਨੂੰ ਤੁਸੀਂ ਫੋਲੋ ਕਰੋ, ਇੰਸਪਾਇਰ ਹੋ, ਚੰਗੀ ਗੱਲ ਹੈ, ਉਹਨਾਂ ਦੀਆਂ ਚੰਗੀਆਂ ਗੱਲਾਂ ਸਿੱਖੋ, ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਨਾ ਕਰੋ, ਆਪਣੀ ਬ੍ਰੈਂਡ ਵੈਲਿਊ ਡਿਵੈਲਪ ਕਰੋ। ਤੁਸੀਂ ਉਹਨਾਂ ਤੋਂ ਬਹੁਤ ਬਿਹਤਰ ਕਰ ਸਕਦੇ ਹੋ, ਬਹੁਤ ਜ਼ਿਆਦਾ ਇੰਪਰੂਵ ਕਰ ਸਕਦੇ ਹੋ। ਇਹ ਚੀਜ਼ ਸਿਰਫ ਤੁਸੀਂ ਆਪਣੇ ਆਪ ਨੂੰ ਸਮਝਾਉਣੀ, ਜਿਸ ਦਿਨ ਤੁਹਾਡੇ ਮਨ 'ਚ ਇਹ ਬਿਲੀਫ ਬੈਠ ਗਿਆ ਕਿ ਮੇਰਾ ਜਿਹੜਾ ਰੋਲ ਮਾਡਲ ਹੈ ਮੈਂ ਉਸ ਤੋਂ ਅੱਛਾ ਕਰ ਸਕਦਾ। ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਕਿ ਅਸੀਂ ਤੁਹਾਡੇ ਵਰਗਾ ਬਣਨਾ ਚਾਹੁੰਦੇ ਹਾਂ, ਤੁਹਾਡੇ ਵਰਗੇ ਰਾਈਟਰ ਬਣਨਾ ਚਾਹੁੰਦੇ, ਇੰਨੀਆਂ ਕਿਤਾਬਾਂ ਲਿਖੀਆਂ ਸੀ। ਮੈਂ ਇੱਕੋ ਜਵਾਬ ਦਿੰਦਾ ਕਿ ਕਿਉਂ ਮੇਰੇ ਤੋਂ ਅੱਛਾ ਕਿਉਂ ਨਹੀਂ ਬਣਨਾ ਚਾਹੁੰਦੇ। ਉਹ ਕਹਿੰਦੇ ਜੀ ਹਮ ਆਪ ਜੈਸਾ ਬਣ ਜਾਏ ਯਹੀ ਬੜੀ ਬਾਤ, ਮੀਨਸ ਅਸੀਂ ਖੁਦ ਬੈਰੀਅਰ ਲਗਾ ਦਿੱਤਾ ਕਿ ਵੀ ਇਸ ਤੋਂ ਅੱਗੇ ਤਾਂ ਜਾ ਹੀ ਨਹੀਂ ਸਕਦੇ, ਕਿਉਂ ਨਹੀਂ ਜਾ ਸਕਦੇ। ਜਦੋਂ ਪਹਿਲੇ ਕਿਸੇ ਪਲੇਅਰ ਨੇ 100 ਰਨ ਬਣਾਏ ਸੀ, ਉਸ ਤੋਂ ਪਹਿਲੇ 100 ਰਨ ਕਿਸੇ ਨੇ ਨਹੀਂ ਸੀ ਬਣਾਏ, ਤੇ ਹਰ ਕੋਈ ਕਹਿੰਦਾ ਸੀ ਨਹੀਂ ਹੋ ਸਕਦਾ।
ओलंपिक ਦੇ ਵਿੱਚ ਹਰ ਵਾਰੀ ਰਿਕਾਰਡ ਬਣਦੇ ਨੇ ਹਰ ਵਾਰੀ ਟੁੱਟਦੇ ਨੇ ਪਰ ਜਦੋਂ ਪਹਿਲੀ ਪਹਿਲੀ ਵਾਰੀ ਬਣਦਾ ਤੇ ਤਾਂ ਤੱਕ ਬੰਦਾ ਇਹ ਕਹਿੰਦਾ ਕਿ ਨਹੀਂ ਇਸ ਤੋਂ ਅੱਗੇ ਇਹ ਤੇ ਬਣ ਹੀ ਨਹੀਂ ਸਕਦਾ ਜਦੋਂ ਇੱਕ ਵਾਰੀ ਬਣ ਜਾਂਦਾ ਦੂਜਾ ਕਹਿੰਦਾ ਜੇ ਉਹਨੇ ਬਣਾ ਲਿਆ ਤੇ ਮੈਂ ਤੇ ਕਿਉਂ ਨਹੀਂ ਬਣਾ ਸਕਦਾ ਮੈਂ ਇਸ ਤੋਂ ਹੋਰ ਅੱਛਾ ਕਰ ਸਕਦਾ ਉਹੀ ਪਲੇਅਰ ਫਿਰ ਆਪਣਾ ਹੀ ਰਿਕਾਰਡ ਤੋੜਦਾ ਹੈ ਉਹ ਸਿਰਫ ਮਾਈਂਡ ਵਿੱਚ ਬੈਰੀਅਰ ਨੂੰ ਹਟਾਉਣ ਦੀ ਲੋੜ ਹੈ ਤੇ ਸਿਰਫ ਆਪਣੇ ਬਿਲੀਫ ਸਿਸਟਮ ਨੂੰ ਸਟਰੋਂਗ ਕਰੋ ਆਪਣੇ ਆਪ ਤੇ ਵਿਸ਼ਵਾਸ ਰੱਖੋ ਦੁਨੀਆ ਤੁਹਾਡੇ ਤੇ ਵਿਸ਼ਵਾਸ ਕਰੇਗੀ ਤੁਹਾਨੂੰ ਕਿਸੇ ਬ੍ਰੈਂਡ ਨੂੰ ਫੋਲੋ ਕਰਨ ਦੀ ਲੋੜ ਨਹੀਂ ਹੈ ਤੁਸੀਂ ਦੁਨੀਆ ਲਈ ਇੱਕ ਬ੍ਰੈਂਡ ਬਣ ਜਾਓਗੇ ਤੁਸੀਂ ਦੁਨੀਆ ਲਈ ਇੱਕ ਰੋਲ ਮਾਡਲ ਬਣ ਜਾਓਗੇ ਦੁਨੀਆ ਤੁਹਾਨੂੰ ਫੋਲੋ ਕਰੇਗੀ ਜੀ ਸੁਸਾ ਮਤਲਬ ਕਿ ਕੰਸਿਸਟੈਂਟਲੀ ਕੰਸਿਸਟੈਂਸੀ ਨਾਲ ਆਰਾਮ ਨਾਲ ਡਿਸਿਪਲਿਨ ਡੈਡੀਕੇਸ਼ਨ ਨਾਲ ਆਰਾਮ ਨਾਲ ਆਪਾਂ ਉਸ ਪੋਜੀਸ਼ਨ ਤੇ ਪਹੁੰਚਾਂਗੇ ਇਹ ਸਭ ਤੋਂ ਇੰਪੋਰਟੈਂਟ ਹੈ ਠੀਕ ਹੈ ਬਿਲੀਫ ਸਿਸਟਮ ਆਈ ਥਿੰਕ ਅੱਜ ਦੀ ਵੀਡੀਓ ਵਾਸਤੇ ਸਰ ਇੰਨਾ ਕਾਫੀ ਹੈ ਦੋਸਤੋ ਸਾਡੇ ਨਾਲ ਜੁੜੇ ਰਹੋ ਐਂਡ ਦੇਰ ਇਜ਼ ਅ ਸਪੈਸ਼ਲ ਸਕੀਮ ਇਨ ਦ ਡਿਸਕ੍ਰਿਪਸ਼ਨ ਬਾਕਸ ਸਤਿ ਸ਼੍ਰੀ ਅਕਾਲ ਸਰ ਥੈਂਕ ਯੂ